भाजी मेरी वेद कोई दुश्मनी नहीं है, मेरा अफसर आ, मेरा SHO आ, मेरी वेद कोई दुश्मनी नहीं हैगी। सिर्फ यह है कि उन्हें मेरी शान के खिलाफ मैं लड़कियां दियां धियां दियां गालां कढ़ियां। उन्हों का कहना सी कि तुहाडे वल्लों उन्हां नूं कई बार बड़ी भद्दी शब्दावली जिहड़ी तुहाडे तुसीं उन्हां नूं बोलदे सी। ये मेरे मगर आ गया SHO, मैनूं कहिंदा कि तू मंगता है, तू रोटियां क्यों मंगियां बाबिआं को? मैं जी गुरु घर तो मंगियां, किसी बंदे को नहीं मंगियां। जैसे मिल लेंदे बाइट कर लेंदे छोटी जी ते वधिया हो जाणा सी। बर्दाश्त शक्ति खत्म होंदी जांदी सी ते मेरा फिर जी करदा सी कि जां अपने आप नूं गोली मार लां ते जां फिर इहनूं मार लां। पंजाब पुलिस अक्सर ही वाद विवादों के नाल घिरी रहती है। हुण जिहड़ा वाद विवाद सामने आ रहा है, एक पुलिस कर्मचारी दूसरे पुलिस कर्मचारी के उत्ते जिहड़ा आ वाद विवाद कर रहा है, की है विवाद, गलबात कर लैने आ। भाजी की वाद विवाद है तुहाडा जिहड़ा SHO दे नाल हैगा, की कहना चाहोगे, की प्रॉब्लम आ रही है तुहानूं? भाजी मेरी उहदे नाल कोई दुश्मनी नहीं है, मेरा अफसर आ, मेरा SHO आ, मेरी उहदे नाल कोई दुश्मनी नहीं हैगी। सिर्फ यह है कि उन्हें मेरी शान के खिलाफ मैं लड़कियां दियां धियां दियां गालां कढ़ियां ते मैं एक इज्जतदार बंदा, ठीक है, मैं तनखा लैना सरकार कोलों, उहदे नाल मैं अपना परिवार चलाउंदा पालदा, पर मैं इज्जतदार हाँ। एक रिक्शे वाला मामूली बंदा जिहड़ा ना, उन्हें 50 रुपये लैने होंदे आ ते उहनूं कह दईए ना गाल कढ़ दी, उह थल्ले सवारी तार दिंदा, कहिंदा मैनूं नहीं तेरे 50 रुपये चाहीदे। इस करके मैनूं जदों उहने कुड़ियां दियां गालां कढ़ियां ते मैं सोचा कि इहदे नाल नौकरी छड्ड देनी चंगी, जां आत्महत्या कर लेनी चंगी आ, जां फिर कुछ ना कुछ कर देना चाहीदा, कि मेरे वल वेख के जिहड़े होर भी कर्मचारी आ उहनां नूं जिहड़े सीनियर अफसर गलत बोलदे आ उहनां नूं एक मतलब कि सिक्ख्या मिलनी चाहीदी आ। भगवंत सिंह जी, कौन आ वो व्यक्ति जिहड़ा तुहानूं इस तरह बोलदा है? कौन कित्थे लगा आ, किहड़ा पुलिस कर्मचारी है, की नाम है उस पुलिस कर्मचारी दा जिहड़ा तुहाडे नाल इस तरह जिहड़ा जिहड़ी मंदभागी जिहड़ी भाषा वा वह बोलदा, कौन है वो व्यक्ति? ये सर SHO कोतवाली ई डिवीजन थाणा जी, पुराना नाम उहदा कोतवाली आ ते हुण उहनूं ई डिवीजन कहिंदे आ। उत्थे SHO इंस्पैक्टर लगा आ गुरमीत सिंह मल्ली, वह उत्थे SHO ने। उन्हों का पिछोकड़ यह आ कि उन्होंने SHO की मतलब तजर्बा नहीं हैगा, यही कहा जा सकता, नहीं तो माड़ा गलत बोलना तो कोई बनता ही नहीं गा। की कारण होया तो इन्ना मंदभागी जी जी शब्दी शब्दाली टना वरती जा रही, क्यों ये बोलिया जा रहा? बोलिया ये जा रहा है भरावां दे ढाबे ते इन्होंने ये खड़े सीगे सरकारी गड्डी लैके SHO साहब अपनी, तो मैं आपदे पिंड तो आपदी गड्डी ते 8 बजे तो 5 मिनट पहला उत्थे पहुंचा ते मेरे नूं हाथ दे के इशारा दे के इन्होंने मेरी गड्डी रोकी, क्योंकि मैं अंदर मुंशी को जाके अपनी ड्यूटी नोट करनी होंदी सी पहलां कि मेरी ड्यूटी कहड़े पॉइंट ते आ। जदों इन्हें रोकी तो मैं गड्डी उत्थे बंद कर दित्ती ते मैं बाहर निकल के सलूट मारिया, मैं सर की हुक्म आ? कहिंदे कि उह भाई गुरदास हाल दे बाहर 3 व्यक्ति बैठे आ ते वेख के आ कौन ने। मैं ठीक है सर, मैं अपनी गड्डी नूं लॉक भी नहीं किया, खुली छड्ड के चल गया, उहदा चाबी विच लगी छड्डती। तो जो मैं गया थोड़ा जहा अगे तो वह जो मुलाजम से IRP के जो व्यक्ति थे वो मैंने वेख के तो भज के अंदर वड़ गए। मैं थोड़ा जहा अगे गया तो बाहर उत्थे तां चबारियां चबूरियां ते चढ़ गए, ये मेरे मगर ही आ गया तो मैनू कहिंदा कि कित्थे गए वो? मैं जी भज गए चबारियां ते चढ़ गए। तो कहिंदा तेरे को फड़े नहीं गए? मैं जी नहीं फड़े गए। तो इन्हें ना ड्रिंक की हुई मूँह तो मास्क पहने तो रंग लाल होया से, अखां लाल होईयां से इहदियां। तो इहने उत्थे मेरा मतलब इन्ना बदसलूकी नहीं की, कहिंदा चलो कोई नहीं वेखदा मैं। मैं ठीक है सर, उदो मैं तुर के फिर भरावां दे ढाबे नूं वापस आ रहा ही ते संतोख सर साहब गुरद्वारा उत्थे लागे बिल्कुल जी, उहदे गेट विच उहनां 2 व्यक्ति निकले बाहर, एक ने प्रशादियां दी झोली पाई हुई सी ते एक ने दाल दी बाल्टी फड़ी हुई सी। उह रोज़ ही मतलब लोकां नूं लोड़वंदां नूं लंगर छकाउंदे आ, उहनां दा रूटीन दी कारवाई आ। मैं उहनां नूं कहा कि बाबा जी आह भरावां दा ढाबा आ, इहदे सामणे ना भरावां दा ढाबा हुण बंद आ, उत्थे एक कुत्ती सूई है, छोटे छोटे बच्चे आ, किन्ने तुरे आ 6-7। तो मैं भी इन्हों दुध नहीं पिया सकती तो भुखे रेंदे आ, इन्हों रोटिया दी बुरकियां तोड़ के इन्हों कतूरिया पा दो। वो कहिंदा लो भाजी उन्हें मैंने 5-7 फुलके फड़ाते कि तुम आपे पा दो। वो मैं फुलके लै गए उन्होंने छोटे छोटे पीस करके कुत्तियां दे अगे सुट्टे बच्चों के, तो वो खाण लग गए। ये मेरे मगर आ गया SHO, मैनू कहिंदा कि तू मंगता है, तू रोटियां क्यों मंगियां बाबिआं को? मैं जी गुरु घर तो मंगियां, किसी बंदे को नहीं मंगियां। और ये बेजबान जानवर आ, इन्हों खाणियां मैं आप नहीं खानियां।
ਤੇ ਮੈਂ ਖਾ ਵੀ ਸਕਦਾ ਗੁਰੂ ਘਰ ਦਾ ਲੰਗਰ, ਕਿਉਂਕਿ ਮੈਂ ਗੁਰੂ ਦਾ ਸਿੱਖ ਹਾਂ, ਲੰਗਰ ਖਾਣਾ ਕੋਈ ਜੁਰਮ ਨਹੀਂਗਾ। ਪਰ ਇਹਨੇ ਮੈਨੂੰ ਕੁੜੀਆਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਚਿਰ ਨੂੰ ਇੱਕ ਮੇਰੇ ਪਿੰਡ ਦਾ ਬਿਜਲੀ ਬੋਰਡ ਦਾ ਜਈ ਆ, ਉਹ ਮੋਟਰਸਾਈਕਲ 'ਤੇ ਆਇਆ ਅਤੇ ਉਹਨੇ ਵੇਖਿਆ ਕਿ ਮੇਰੇ ਪਿੰਡ ਦਾ ਥਾਣੇਦਾਰ, ਉਹਨੂੰ ਨਹੀਂ ਪਤਾ ਕਿ ਇਹਦੀ ਇਨਸਲਟ ਕਰਨ ਡਿਆ, ਗਾਲਾਂ ਕੱਢਣ ਡਿਆ ਨੂੰ। ਉਹ ਤਾਂ ਵੈਸੇ ਮੇਰੇ ਲਾਗੇ ਆ ਗਿਆ ਅਤੇ ਮੇਰੇ ਕੋਲ ਖਲੋ ਗਿਆ ਅਤੇ ਮੈਨੂੰ ਕਹਿੰਦਾ ਕੌਣ ਆ? ਮੈਂ ਹਜੇ ਮੇਰੇ ਪਿੰਡ ਦਾ ਜਈ ਆ। ਇਹਨੇ ਇੱਕ ਸਾਬ ਇੰਸਪੈਕਟਰ ਲੜਕੀ ਆ ਪ੍ਰੋਬੇਸ਼ਨਰ, ਉੱਥੇ ਪ੍ਰੈਸ਼ਰ ਪਾ ਕੇ ਉਹਨੂੰ ਕਹਿੰਦਾ ਕਿ ਇਹਦਾ ਮੋਟਰਸਾਈਕਲ ਬੌਂਡ ਕਰਦੇ ਜਾਈਦਾ, ਮੋਟਰਸਾਈਕਲ ਬੌਂਡ ਕਰਤਾ। ਮੈਂ ਕਿਹਾ ਸਰ ਮੇਰੇ ਪਿੰਡ ਦਾ ਅਤੇ ਮੇਰੀ ਇਨਸਲਟ ਆਉਂਦੀ। ਕਹਿੰਦਾ ਤੇਰੀ ਵੀ ਗੱਡੀ ਬੌਂਡ ਕਰ ਦੇਣੀ ਆ ਕਾਰ। ਫਿਰ ਮੈਂ ਆਪਣੇ ਆਪ ਨੂੰ ਚੁੱਪ ਹੀ ਸਮਝਣਾ ਠੀਕ ਸਮਝਿਆ। ਮੈਂ ਕਿ ਇਹ ਸੀਨੀਅਰ ਅਫਸਰ ਆ, ਇਹਨੇ ਮੇਰੇ ਖਿਲਾਫ਼ ਲਿਖ ਕੇ ਘਾਲਤਾ ਅਤੇ ਸੀਨੀਅਰ ਅਫਸਰਾਂ ਨੇ ਇਹਦੀ ਮੰਨਣੀ, ਮੇਰੀ ਤਾਂ ਮੰਨਣੀ ਨਹੀਂ ਗਈ। ਮੈਂ ਉਸ ਵਕਤ ਬ੍ਰੇਕ ਕਰ ਗਿਆ ਅਤੇ ਮੈਂ ਉੱਥੋਂ ਥੋੜ੍ਹਾ ਜਿਹਾ ਨਾ ਅੱਗੇ ਪਿੱਛੇ ਖਿਸਕ ਗਿਆ। ਮੇਰੇ ਮਨ 'ਤੇ ਇੰਨੀ ਟੈਨਸ਼ਨ ਹੋ ਗਈ ਕਿ ਮੈਨੂੰ ਪਤਾ ਨਾ ਲੱਗੇ ਕਿ ਕਿਹੜੇ ਹੀ ਸਾਈਡ ਨੂੰ ਜਾਵਾਂ, ਇੰਨਾ ਮੇਰੇ ਮਤਲਬ ਦਿਮਾਗ 'ਤੇ ਬੋਝ ਪੈ ਗਿਆ। ਅਤੇ ਮੈਨੂੰ ਜਦੋਂ ਐਂ ਨੂੰ ਜਾਵਾਂ ਤਾਂ ਭੁੱਲ ਜਾਵਾਂ, ਰਸਤਾ ਭੁੱਲ ਜਾਵਾਂ ਮੈਂ। ਫਿਰ ਮੈਂ ਅੱਧੇ ਪੌਣੇ ਘੰਟੇ ਤੱਕ ਨਾ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਥਾਣੇ 'ਚੋਂ, ਮੁਨਸ਼ੀ ਦੇ, ਹੋਰ ਵੀ ਸਾਰੇ ਮੁਲਾਜ਼ਮਾਂ ਦੇ ਕਿ ਭਾਅ ਜੀ ਤੁਸੀਂ ਕਿੱਥੇ ਗਏ ਜੇ? ਮੈਂ ਹਜੇ ਮੈਂ ਇੱਧਰ ਨੂੰ ਭਰਾ ਨਿਕਲ ਗਿਆ ਫਾਇਰ ਬ੍ਰਿਗੇਡ ਵਾਲੀ ਸਾਈਡ ਨੂੰ। ਆਉਂਦੇ ਕਿ ਤੁਸੀਂ ਆ ਜਾਓ ਐਸ ਐਚ ਓ ਹੁਣ ਘਰ ਨੂੰ, ਆਪਣੀ ਸਰਕਾਰੀ ਗੱਡੀ ਲੈ ਕੇ ਚਲੇ ਗਿਆ ਅਤੇ ਤੁਸੀਂ ਆ ਜਾਓ ਹੁਣ ਆਪਾਂ ਵਿਚਾਰ ਕਰਦੇ ਹਾਂ। ਫਿਰ ਮੈਂ ਥਾਣੇ ਆ ਗਿਆ ਅਤੇ ਮੈਨੂੰ ਕਹਿੰਦੇ ਕਿ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਇਹ ਤੈਨੂੰ ਇਕੱਲੇ ਨੂੰ ਨਹੀਂ ਕੱਢਦਾ, ਸਾਨੂੰ ਸਾਰਿਆਂ ਨੂੰ ਹੀ ਗਾਲਾਂ ਕੱਢਦਾ ਹੈ। ਭਗਵਾਨ ਸਿੰਘ ਜੀ, ਉਹੀ ਗੱਲ ਮੈਂ ਪੁੱਛਣ ਲੱਗਾ ਸੀਗਾ ਕਿ ਇਹ ਵਤਰੀਆ ਸਿਰਫ ਤੁਹਾਡੇ ਨਾਲ ਸੀਗਾ ਕਿ ਸਾਰੇ ਜਿੰਨੇ ਵੀ ਲਾਗੇ ਜਿਹੜੇ ਅਧਿਕਾਰੀ ਸੀਗੇ, ਕੰਮ ਕਰਦੇ ਸੀਗੇ, ਉਹਨਾਂ ਨਾਲ ਸੀਗਾ ਕਿ ਸਾਰਿਆਂ ਨਾਲ ਇਸ ਤਰ੍ਹਾਂ ਮੰਦਭਾਗੀ ਜਿਹੜੀ ਸ਼ਬਦਾਵਲੀ ਜਿਹੜੀ ਉਹ ਵਰਤੀ ਜਾਂਦੀ ਸੀਗੀ? ਲਗਭਗ ਸਾਰਿਆਂ ਨੂੰ ਗਾਲਾਂ ਕੱਢਦਾ ਜੀ। ਇਹ ਬੜੇ ਸੀਨੀਅਰ ਜਿਹੜੇ ਸਾਬ ਇੰਸਪੈਕਟਰ ਇੱਕ ਭੁਪਿੰਦਰ ਸਿੰਘ ਸੀ, ਉਹ ਸਾਰਾ ਹੀ ਪੁਲਿਸ ਮਹਿਕਮੇ ਦਾ ਕੰਮ ਜਾਣਦੇ ਆ। ਸਾਰੀਆਂ ਹੀ ਸਰਕਾਰੀ ਫਾਈਲਾਂ ਜਿਹੜੀਆਂ, ਜੋ ਵੀ ਪੋਰਟ ਆਫ ਫਾਈਲਾਂ, ਸਾਰੀਆਂ ਉਹਨਾਂ ਨੇ ਕੰਪਲੀਟ ਕਰਕੇ ਟੂ ਕੋਟ ਕਰਾਈਆਂ। ਇਹਨਾਂ ਉਹਨਾਂ ਦੀ ਵੀ ਇੱਕ ਦਿਨ ਗੈਰ ਹਾਜ਼ਰੀ ਲਿਖਤੀ ਅਤੇ ਬਹੁਤ ਬਦਸਲੂਕੀ ਕੀਤੀ ਉਹਨਾਂ ਨਾਲ ਵੀ। ਇੱਕ ਪ੍ਰਕਾਸ਼ ਸਿੰਘ ਐਡੀਸ਼ਨਲ ਐਸ ਐਚ ਓ ਨੇ, ਸਾਬ ਇੰਸਪੈਕਟਰ, ਬੜੇ ਸਤਿਕਾਰਯੋਗ ਅਤੇ ਇਮਾਨਦਾਰ ਅਫਸਰ ਨੇ, ਇੱਕ ਦਿਨ ਉਹਨਾਂ ਦੀ ਵੀ ਇਹਨੇ ਇਨਸਲਟ ਕੀਤੀ ਅਤੇ ਉਹਨਾਂ ਦੀ ਵੀ ਗੈਰ ਹਾਜ਼ਰੀ ਲਿਖਤੀ। ਤੁਹਾਡੇ ਵੱਲੋਂ ਇੱਕ ਚੀਜ਼ ਸਾਹਮਣੇ ਆ ਰਹੀ ਸੀ ਜਿਹਦੇ ਕਰਕੇ ਤੁਹਾਨੂੰ ਅਸੀਂ ਰੀਚ ਕਰਨ ਦੀ ਕੋਸ਼ਿਸ਼ ਕੀਤੀ, ਮਿਲਣ ਦੀ ਕੋਸ਼ਿਸ਼ ਕੀਤੀ। ਤੁਸੀਂ ਕਿਹਾ ਕਿ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸੁਸਾਈਡ ਕਰ ਲਾਂਗੇ, ਇਸ ਤਰ੍ਹਾਂ ਦੀ ਗੱਲ ਕਿਉਂ ਸਾਹਮਣੇ ਆਈ, ਕਿਉਂ ਇੱਥੇ ਤੱਕ ਤੁਹਾਡੀ ਜਿਹੜੀ ਨੌਬਤ ਆ ਕਿਉਂ ਆਈ ਤੁਹਾਨੂੰ? ਸਰ ਮੈਂ ਇੱਕ ਇੱਜ਼ਤਦਾਰ ਖਾਨਦਾਨੀ ਬੰਦਾ ਹਾਂ, ਅੱਜ ਤੱਕ ਮੇਰੇ ਮਾਂ ਪਿਓ ਨੇ ਵੀ ਕਦੀ ਮੈਨੂੰ ਗਾਲ ਨਹੀਂ ਕੱਢੀ, ਨਾ ਹੀ ਮੈਨੂੰ ਕਦੀ ਕਿਸੇ ਨੇ ਪਿੰਡ ਵਿੱਚ ਰਿਸ਼ਤੇਦਾਰਾਂ ਵਿੱਚ ਸ਼ਰੀਕੇ ਵਿੱਚ ਗਾਲ ਕੱਢੀ, ਨਾ ਹੀ ਮੈਂ ਕਦੀ ਇਹਨੂੰ ਕੱਢੀ ਕਦੀ। ਮੇਰੀ ਆਦਤ ਨਹੀਂ ਹੈਗੀ ਨਾ ਗਾਲ ਦੇਣੀ ਅਤੇ ਨਾ ਲੈਣੀ। ਜਦੋਂ ਇਹਨੇ ਮੈਨੂੰ ਕੁੜੀਆਂ ਦੀਆਂ ਗਾਲਾਂ ਕੱਢੀਆਂ ਤਾਂ ਮੇਰੇ ਅੰਦਰ ਇੱਕ ਖੂਨ ਦੇ ਬਾਲੇ ਆਉਣ ਲੱਗ ਗਏ ਐਟੋਮੈਟਿਕ। ਇੱਕ ਮੈਂ ਪਤਾ ਨਹੀਂ ਕਿਉਂ ਮੇਰੀ ਬਰਦਾਸ਼ਤ ਸ਼ਕਤੀ ਖਤਮ ਹੁੰਦੀ ਜਾਂਦੀ ਸੀ ਅਤੇ ਮੇਰਾ ਫਿਰ ਜੀ ਕਰਦਾ ਸੀ ਕਿ ਜਾਂ ਆਪਣੇ ਆਪ ਨੂੰ ਗੋਲੀ ਮਾਰ ਲਾਂ ਅਤੇ ਜਾਂ ਫਿਰ ਇਹਨੂੰ ਮਾਰ ਦਾਂ। ਉਸ ਵਕਤ ਫਿਰ ਮੈਨੂੰ ਮੁਲਾਜ਼ਮਾਂ ਨੇ ਹੌਸਲਾ ਦਿੱਤਾ ਵੀ ਜਿਰਾ ਰੱਖ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ, ਅਸੀਂ ਜਿੱਥੇ ਬਿਆਨ ਦੇਣੇ ਪਿਆ ਦੇਵਾਂਗੇ ਅਫਸਰਾਂ ਦੇ ਕੋਲ, ਤੂੰ ਅਫਸਰਾਂ ਨੂੰ ਬੇਨਤੀ ਕਰ। ਮੈਂ ਹਜੇ ਹੁਣ ਆਹ ਟਾਈਮ ਦੇ ਉੱਤੇ ਨਹੀਂ ਕਰਨੀ ਹੁਣ ਮੈਂ ਇਹਨਾਂ। ਰਾਤ ਫਿਰ ਮੇਰਾ ਨਾਕਾ ਲਾਤਾ ਸਿਕੰਦਰੀ ਗੇਟ, ਉਹ 8 ਵਜੇ ਜਦੋਂ ਖਤਮ ਹੋਇਆ ਫਿਰ ਮੈਂ 9 ਵਜੇ ਦੇ ਕਰੀਬ ਆਪਣੇ ਘਰ ਚਲੇ ਗਿਆ। ਘਰ ਨੂੰ ਜਾਂਦਾ ਮੈਂ 3 ਵਾਰਾਂ ਰਾਹ ਭੁੱਲ ਗਿਆ। ਪਹਿਲਾਂ ਮੈਂ ਗਵਾਲ ਮੰਡੀ ਚੌਂਕ ਗਿਆ, ਅੱਗੇ ਬੰਦ ਹੋਇਆ ਸੀ ਰਸਤਾ, ਉੱਥੋਂ ਫਿਰ ਬੈਕ ਪਛਾਣ ਨੂੰ ਬਾਲਮੀਕ ਦੀ ਮੂਰਤੀ ਆ ਲਾਇਆ, ਫਿਰ ਅੱਗੇ ਗਿਆ ਤਾਂ ਅੱਗੇ ਫਿਰ ਰਸਤਾ ਬੰਦ ਸੀ ਸਾਡੇ ਲਾਗੇ। ਉੱਥੋਂ ਫਿਰ ਘੁੰਮ ਕੇ ਮੈਂ ਵਾਲ ਵੁਲ ਪਾ ਕੇ ਗਲੀਆਂ ਵੀ ਇਹਦੀ ਹੋ ਗਏ, ਇੰਡੀਆ ਗੇਟ ਥਾਣੀ, ਖਾਸੇ ਥਾਣੀ, ਰਾਮ ਤੀਰਥ ਥਾਣੀ, ਚਗਾਵੇਂ ਪਹੁੰਚਾ। ਇਹ ਮੈਨੂੰ ਪਤਾ ਕਿ ਮੇਰੇ ਨਾਲ ਕੀ ਬੀਤੀ ਆ। ਫਿਰ ਤੁਸੀਂ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ? ਆਪਣੇ ਪੁਲਿਸ ਕਮਿਸ਼ਨਰ ਨੇ, ਕਾਫੀ ਅਧਿਕਾਰੀ ਚੰਗੇ ਵੀ ਨੇ ਇੱਥੇ, ਉਹਨਾਂ ਨਾਲ ਤੁਸੀਂ ਕੋਈ ਗੱਲਬਾਤ ਕੀਤੀ? ਕੋਈ ਤੁਹਾਨੂੰ ਆਸ਼ਵਾਸਨ ਦਿੱਤਾ ਉਹਨਾਂ ਨੇ ਬਾਅਦ 'ਚ? ਹਾਂਜੀ, ਮੈਂ ਨਾ ਉਸ ਵਕਤ 'ਤੇ ਮੈਨੂੰ ਕੁਝ ਨੀਂਦਰਾ ਸੀਗਾ, ਕੁਝ ਟੈਂਸੀ ਟੈਨਸ਼ਨ ਬਹੁਤ ਜ਼ਿਆਦਾ ਸੀ। ਉਦੋਂ ਤਾਂ ਮੈਂ ਘਰ ਜਾ ਕੇ ਅਤੇ ਦਮੋਏ ਜਾਂ ਕੁੱਤੇ ਵਾਂਗੂ ਸੌਂ ਗਿਆ ਮੈਂ ਘਰ ਜਾ ਕੇ। ਮੈਂ ਰੋਟੀ ਵੀ ਨਹੀਂ ਖਾਧੀ, ਚਾਹ ਵੀ ਨਹੀਂ ਪੀਤੀ, ਇੰਨੀ ਟੈਨਸ਼ਨ ਸੀ ਮੈਨੂੰ। ਤਾਂ ਫਿਰ 2 ਘੰਟਿਆਂ ਬਾਅਦ ਨਾ ਮੈਨੂੰ ਹੋਸ਼ ਆਈ ਅਤੇ ਮੈਂ ਉੱਠ ਕੇ ਪਾਣੀ ਪੂਣੀ ਪੀਤਾ ਅਤੇ ਮੇਰੇ ਮਨ ਦੇ ਵਿੱਚ ਇੱਕ ਮਤਲਬ ਵਿਚਾਰ ਉਹੀ ਘੁੰਮ ਘੁੰਮ ਚਲੀ ਜਾਂਦੀ ਸੀ ਕਿ ਇਹਨੇ ਮੈਨੂੰ ਗਾਲਾਂ ਕੱਢੀਆਂ ਅਤੇ ਮੇਰੇ ਪਿੰਡ ਦੇ ਬੰਦੇ ਨੇ ਵੇਖਿਆ ਅਤੇ ਇਲਾਕੇ 'ਚ ਕੀ ਮੇਰੀ ਇੱਜ਼ਤ ਰਹਿ ਗਈ, ਹੁਣ ਮੈਂ ਬੇਇੱਜ਼ਤ ਹੋ ਗਿਆ, ਮੇਰੀ ਕੋਈ ਇੱਜ਼ਤ ਨਹੀਂ ਰਹਿ ਗਈ ਹੁਣ। ਅਤੇ ਮੈਂ ਸੋਚਿਆ ਕਿ ਮੈਂ ਆਤਮ ਹੱਤਿਆ ਕਰ ਲਾਂ। ਫਿਰ ਮੈਂ ਸੋਚਿਆ ਕਿ ਆਤਮ ਹੱਤਿਆ ਕਰਨੀ ਵੀ ਇੱਕ ਬੁੱਝ ਦਿਲੀ ਆ, ਕਿਉਂ ਨਾ ਪਹਿਲਾਂ ਆਪਣੇ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਸੂਚਨਾ ਦੇਵਾਂ। ਫਿਰ ਮੈਂ ਆਪਣੇ ਕਮਿਸ਼ਨਰ ਸਾਹਿਬ, ਜਿਹੜੇ ਮੇਰੇ ਬਹੁਤ ਨੇਕ ਅਫਸਰ ਆ, ਰੱਬ ਜਿੰਨਾ ਮੈਨੂੰ ਉਹਨਾਂ 'ਤੇ ਮਾਣ ਆ, ਮੈਂ ਉਹਨਾਂ ਦੇ ਸਰਕਾਰੀ ਨੰਬਰ 9781130101 'ਤੇ ਕਾਲ ਕੀਤੀ। ਉਹਨਾਂ ਦੇ PSO ਹਰਬੰਸ ਲਾਲ ਨੇ ਅਕਾਲ ਨੂੰ ਅਟੈਂਡ ਕੀਤਾ, ਉਹਨਾਂ ਨੂੰ ਮੈਂ ਸਾਰੀ ਗੱਲ ਦੱਸੀ ਜਿਹੜੀ ਤੁਹਾਨੂੰ ਰਿਪੀਟ ਕੀਤੀ ਆ। ਤਾਂ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਮੈਂ 2 ਮਿੰਟ 'ਚ ਤੁਹਾਨੂੰ ਬੈਕ ਕਾਲ ਕਰਦਾ, ਮੈਂ ਕਮਿਸ਼ਨਰ ਸਾਹਿਬ ਦੇ ਨੋਟਸ ਵਿੱਚ ਇਹ ਗੱਲ ਲਿਆਉਣਾ। ਉਹਨਾਂ ਨੇ ਫਿਰ ਮੈਨੂੰ ਬਾਅਦ 'ਚ ਬੈਕ ਕਾਲ ਕੀਤੀ ਕਿ ਮੁਖਵਿੰਦਰ ਸਿੰਘ DCP ਮੁਖਵਿੰਦਰ ਸਿੰਘ ਭੁੱਲਰ, ਉਹ ਵੀ ਬਹੁਤ ਹੀ ਨਾਇਕ ਅਫਸਰ ਆ ਜਿਨ੍ਹਾਂ ਨੂੰ ਮਤਲਬ ਇਹਨਾਂ ਨੇ ਇਨਕੁਆਇਰੀ ਜਿਹੜੀ ਮੇਰੇ ਵਾਲੀ ਮਾਰਕ ਕੀਤੀ ਆ, ਮੈਨੂੰ ਉਹਨਾਂ 'ਤੇ ਵੀ ਰੱਬ ਜਿੰਨਾ ਵਿਸ਼ਵਾਸ ਆ ਕਿ ਮੈਨੂੰ ਇਨਸਾਫ਼ ਮਿਲੂਗਾ। ਅਤੇ
ਭਾਜੀ ਇਹਦੇ ਖਿਲਾਫ਼ ਕਾਰਵਾਈ ਤਾਂ ਹੋਣੀ ਚਾਹੀਦੀ ਆ, ਪਰ ਇਹ ਇੱਕ ਨਾ ਸਾਡੇ ਬਹੁਤ ਸਤਿਕਾਰਯੋਗ ਸੀਨੀਅਰ ਪੁਲਿਸ ਅਫਸਰ ADGP SK ਸ਼ਰਮਾ ਸਾਹਿਬ ਰਿਟਾਇਰ ਹੋ ਗਿਆ ਅਤੇ ਹੁਣ ਪਤਾ ਨਹੀਂ ਹੋਰ ਕਿਸੇ ਡਿਪਾਰਟਮੈਂਟ 'ਚੋਂ ਵਾਵਾ ਕਾਫੀ ਅਹੁਦੇ ਦਿੱਤੇ ਨੇ, ਅਤੇ ਉਹਨਾਂ ਦੇ ਨਾਲ ਇਹ ਡਰਾਈਵਰ ਰਿਹਾ ਅਤੇ ਉਹ ਹੀ ਇਹਨਾਂ ਦੀ ਰਿਕਮੈਂਡ ਕਰਕੇ ਇਹਨੂੰ SHO ਲਵਾਉਂਦੇ ਆ, ਅਤੇ ਹੁਣ ਵੀ ਜਿੱਥੇ ਵੀ ਕੋਈ ਹੇਰ ਬੇਰ ਹੋਣੀ ਆ ਨਾ, ਹੇਰਾਫੇਰੀ ਕਰਨੀ ਆ ਜਾਂ ਕੋਈ ਮੇਰੇ ਖਿਲਾਫ਼ ਕਾਰਵਾਈ ਹੋਣੀ ਆ ਜਾਂ ਕੋਈ ਮੈਨੂੰ ਇਨਸਾਫ ਨਾ ਮਿਲਦੀ ਜਿਹੜੀ ਉਮੀਦ ਆ, ਇਹ ਉਹਨਾਂ ਦੇ ਫੋਨ 'ਤੇ ਹੋਣੀ ਆ। ਅਤੇ ਹੋਰ ਤੁਹਾਡੇ ਨਾਲ ਕਿਹੜੇ ਕਿਹੜੇ ਮੁਲਾਜ਼ਮ ਨੇ ਜਿਨ੍ਹਾਂ ਦੇ ਖਿਲਾਫ਼ ਇਹ ਭੱਦੀ ਸ਼ਬਦਾਵਲੀ? ਇਹ ਭਾਜੀ ਇੱਕ ਸਬ ਇੰਸਪੈਕਟਰ ਪ੍ਰਿਤਪਾਲ ਸਿੰਘ ਆ, ਬਜ਼ੁਰਗ ਨੇ ਵੀ, ਉਹ ਵੀ ਮਤਲਬ ਰਿਟਾਇਰਮੈਂਟ ਨੇ 1-2 ਮਹੀਨਾ ਤੱਕ ਹੋਣ ਵਾਲੇ, ਉਹਨਾਂ ਦੇ ਖਿਲਾਫ਼ ਵੀ ਇਹਨੇ ਗਾਲਾਂ ਗੁਲਾਂ ਕੱਢੀਆਂ ਅਤੇ ਉਹਨਾਂ ਦੀ ਪੁਲਿਸ ਲੈਣ ਦੀ ਰਵਾਨਗੀ ਕਰਕੇ ਡਿਪਾਰਟਮੈਂਟ ਖੋਲ੍ਹੀ ਉਹਦੀ। ਇੱਕ ASI ਗੁਰਚਰਨ ਸਿੰਘ ਨੇ, ਅੰਮ੍ਰਿਤਧਾਰੀ ਨੇ, ਉਹ ਵੀ ਇਮਾਨਦਾਰ ਬੰਦੇ ਆ, ਖੜ੍ਹ ਕੇ ਡਿਊਟੀ ਕਰਨ ਵਾਲੇ, ਬੈਠਦੇ ਹੀ ਨਹੀਂ ਉਹ, ਇਹਨੇ ਉਹਨਾਂ ਦੇ ਵੀ ਖਿਲਾਫ਼ ਗਾਲਾਂ ਕੱਢੀਆਂ, ਬੜਾ ਕੁਛ ਕੀਤਾ, ਅਤੇ ਉਹਨਾਂ ਦੀ ਵੀ ਡਿਪਾਰਟਮੈਂਟ ਕਾਰੀ ਖੋਲ੍ਹ ਕੇ ਉਹਨਾਂ ਨੂੰ ਪੁਲਿਸ ਲੈਣ ਹਾਜ਼ਰ ਕਰਤਾ। ਅਤੇ ਇੱਕ ਕਾਰਜ ਸਿੰਘ ਹੌਲਦਾਰ ਆ, ਵੀ ਬੜਾ ਇਮਾਨਦਾਰ ਆ, ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦੇ ਉਹ, ਕੋਈ ਰਿਸ਼ਵਤ ਨਹੀਂ ਲੈਂਦੇ, ਉਹਦੇ ਖਿਲਾਫ਼ ਵੀ ਉਹਨੇ ਇਨਕੁਆਇਰੀ ਖੋਲ੍ਹ ਕੇ ਉਹਨੂੰ ਹੁਣ ASI ਬਣਨ ਤੋਂ ਬ੍ਰੇਕ ਲਾ ਦਿੱਤੀ, ਉਹਦੀ ਡਿਪਾਰਟਮੈਂਟ ਇਨਕੁਆਇਰੀ ਹੋਣ ਕਰਕੇ ਉਹ ASI ਨਹੀਂ ਬਣ ਸਕਿਆ। ਸੋ ਇਹ ਸਨ ASI ਭਗਵਾਨ ਸਿੰਘ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਕਿਸ ਤਰ੍ਹਾਂ ਮੱਦੀ ਜਿਹੜੀ ਗਲਤ ਸ਼ਬਦਾਵਲੀ ਜਿਹੜੀ ਆ ਉਹ SHO ਵੱਲੋਂ ਕੀਤੀ ਗਈ ਆ, ਔਰ ਇਹਨਾਂ ਵੱਲੋਂ ਇੱਥੋਂ ਤੱਕ ਕਿ ਉਹਨੂੰ ਗੋਲੀ ਮਾਰਨ ਤੱਕ ਦਾ ਵੀ ਫੈਸਲਾ ਕਰ ਲਿੱਤਾ ਗਿਆ ਸੀਗਾ, ਔਰ ਖੁਦਕੁਸ਼ੀ ਕਰਨ ਦਾ ਵੀ ਫੈਸਲਾ ਕੀਤਾ ਗਿਆ ਸੀਗਾ। ਲੇਕਿਨ ਇਹ ਇਕੱਲੇ ਔਫਿਸਰ ਨਹੀਂ ਨੇ ਜਿਨ੍ਹਾਂ ਨੂੰ ਉਹ ਜਿਹੜੀ ਮਾੜੀ ਸ਼ਬਦਾਵਲੀ ਇਸਤੇਮਾਲ ਕਰਦੇ ਨੇ, ਕਈ ਹੋਰ ਵੀ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਕੋਲੋਂ ਜਿਹੜੀ ਹੈ ਉਹ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ। ਹਾਂਜੀ ਭਗਵਾਨ ਸਿੰਘ ਜੀ ਕੀ ਕਹਿਣਾ ਚਾਹੁੰਦੇ? ਸਰ ਇੱਕ ਨਾ ਸਾਡੇ ਸਬ ਇੰਸਪੈਕਟਰ ਜਨਕਰਾਜ ਜੀ ਆ, ਉਹਨਾਂ ਦੀ ਹੁਣ ਇੱਥੋਂ ਬਦਲੀ ਹੋ ਗਈ ਆ, ਉਹ ਕੋਰਸ ਕਰਨ ਗਏ ਆ, ਫਲੋਰ ਕੋਈ ਪ੍ਰਮੋਸ਼ਨ ਕੋਰਸ ਕਰਨ ਗਏ ਆ। ਇੱਕ ਦਿਨ ਕਾਫੀ ਟਾਈਮ ਮਤਲਬ 6-7 ਮਹੀਨੇ ਪਹਿਲਾਂ ਦੀ ਗੱਲ ਆ, ਜਿਸ ਦਿਨ ਬੜੀ ਹਨੇਰੀ ਅਤੇ ਮੀਂਹ ਆਇਆ ਸੀ, ਉਸ ਦਿਨ ਇਹਨੇ ਨਾ ਉਹਨੂੰ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ, ਬੜੀ ਕੁੱਤੇਖਾਣੀ ਕੀਤੀ ਉਹਦੀ। ਉਹ ਬੜਾ ਸੀਨੀਅਰ ਬੰਦਾ, ਬੜੇ ਬੜੇ ਅਫਸਰਾਂ ਦੇ ਨਾਲ ਰੀਡਰ ਰਿਹਾ, ਉਹ ਸਾਰਾ ਕੰਮ ਜਾਣਦਾ। ਉਹ ਟੈਨਸ਼ਨ ਦੇ ਵਿੱਚ ਜਦੋਂ ਘਰ ਨੂੰ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਇੰਨਾ ਤਕੜਾ ਐਕਸੀਡੈਂਟ ਹੋਇਆ, ਉਹਦੇ ਸਿਰ ਵਿੱਚ ਸੱਟ ਲੱਗੀ ਕਿ ਉਹ ਕਈ ਦਿਨ ICU 'ਚ ਲੱਗਾ ਰਿਹਾ। ਅਸੀਂ ਸਾਰੀ ਪੁਲਿਸ ਨੇ ਆਪਣੀ ਤਨਖਾਹ 'ਚੋਂ ਪੈਸੇ ਇਕੱਠੇ ਕਰ ਕਰਕੇ ਉੱਥੇ ਹੋਸਪਿਟਲ ਦੇ ਵਿੱਚ ਹੈਲਪ ਕਰਦੇ ਰਹੇ ਉਹਨਾਂ ਦੀ। ਇਹਨੇ ਆਪਣੀ ਜੀਬ 'ਚ ਉਹਨੂੰ 1 ਰੁਪਈਆ ਵੀ ਨਹੀਂ ਦਿੱਤਾ, ਨਾ ਹੀ ਕਿਸੇ ਪਾਸੇ ਉਹਨੇ ਲੈ ਕੇ ਦਿੱਤਾ, ਨਾ ਹੀ ਇਹਨੇ ਕੋਈ ਸਿਫਾਰਿਸ਼ ਕੀਤੀ ਆ। ਉਹ ਅਜੇ ਤੱਕ ਉਹਦਾ ਦਿਮਾਗ ਵਿਚਾਰੇ ਦਾ ਕੰਮ ਨਹੀਂ ਕਰ ਰਿਹਾ, ਇੰਨੀ ਮੰਦੀ ਹਾਲਤ ਉਹਦੀ। ਫਿਰ ਜਿੱਦਣ ਉਹਨੇ ਆ ਕੇ ਵਾਪਸੀ ਕਰਾਈ, ਉਹਦੀ ਘਰਵਾਲੀ ਨਾਲ ਆਈ, ਅਤੇ ਇਹ ਉਹਨੂੰ ਕਹਿੰਦਾ ਕਿ ਹਾਲੇ ਫਾਈਲਾਂ ਚੱਕ ਲਾ ਆਪਣੀਆਂ, ਜਿਹੜੀਆਂ ਤੈਨੂੰ ਫਾਈਲਾਂ ਦਿੱਤੀਆਂ ਹੋਈਆਂ ਉਹਦੇ ਹੈਂਡ ਓਵਰ ਕਰਤੀਆਂ। ਉਹ ਕਹਿੰਦਾ ਸਰ ਮੇਰਾ ਤਾਂ ਹੁਣ ਦਿਮਾਗ ਨਹੀਂ ਕੰਮ ਕਰਦਾ। ਅਤੇ ਉਹਦੀ ਬੂਟੀ ਨੇ ਫਿਰ ਇਹਦੀ ਇਨਸਲਟ ਕੀਤੀ, ਕਹਿੰਦੀ ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਤੁਸੀਂ ਹੈਲਪ ਤਾਂ ਕੋਈ ਕੀਤੀ ਨਹੀਂ, ਇਹਦਾ ਹੁਣ ਦਿਮਾਗ ਨਹੀਂ ਕੰਮ ਕਰਦਾ, ਕੋਈ ਫਾਈਲ ਵਿੱਚ ਗਲਤ ਲਿਖਦੇ ਜਮਣੀ ਤਾਂ ਕੋਰਟ ਦਾ ਕੰਮ ਹੈ। ਭਾਜੀ ਛੱਡ ਹੀ ਗੱਲਾਂ ਦੋ ਇਹਦੀਆਂ। ਸੋ ਇਹ ਸਨ ASI ਭਗਵਾਨ ਸਿੰਘ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਇਲਜ਼ਾਮ ਲਗਾਏ ਗਏ ਨੇ ਉਹ SHO ਦੇ ਖਿਲਾਫ਼ ਬਹੁਤ ਗੰਭੀਰ ਇਲਜ਼ਾਮ ਨੇ। ਹਾਲਾਂਕਿ ਇਹਨਾਂ ਵੱਲੋਂ ਜਿਹੜੀ ਹੈ ਜਿਹੜੀ ਸ਼ਿਕਾਇਤ ਹੈ ਉਹ ਵੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਕੀਤੀ ਗਈ ਹੈ, ਔਰ ਕਿਹਾ ਗਿਆ ਕਿ ਜਲਦ ਤੋਂ ਜਲਦ ਇਸ ਵਿਅਕਤੀ ਦੇ ਖਿਲਾਫ਼ ਜਿਹੜਾ ਪੁਲਿਸ ਅਧਿਕਾਰੀ ਹੈ SHO ਆ ਉਹਦੇ ਖਿਲਾਫ਼ ਜ਼ਰੂਰ ਹੋਣੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਪੁਲਿਸ ਅਧਿਕਾਰੀ ਹੀ ਦੂਸਰੇ ਪੁਲਿਸ ਅਧਿਕਾਰੀ ਦੇ ਜਿਹੜਾ ਪੀੜਤ ਹੈ ਔਰ ਉਹਨੂੰ ਇਨਸਾਫ਼ ਦੀ ਗੁਹਾਰ ਲਗਾ ਰਿਹਾ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਆ, ਉਸ ਚੱਕਰ 'ਚ ਤੁਹਾਡੇ ਵਰਸ਼ਨ ਜ਼ਰੂਰੀ ਸੀ। ਬਿਲਕੁਲ ਬਸ ਇਹੀ ਦੋ ਤੁਸੀਂ ਕਰ ਦੋਗੇ, ਪਤਾ ਕੀ ਥੋੜਾ ਤੁਹਾਡੇ ਹੱਕ ਚ ਵੀ ਹੋਜੂਗਾ, ਨਹੀਂ ਤੇ ਇੱਦਾਂ ਉਹਨਾਂ ਵੱਲੋਂ ਲੱਗ ਗਈ ਨਾ ਖਬਰ ਸਾਰੀ, ਤੇ ਫਿਰ ਆਪਾਂ ਗਾਂ ਵੀ ਮਿਲਣਾ। ਦੇਖੋ ਸਾਡੇ ਮਹਿਕਮੇ ਦਾ ਕੰਮ ਆ, ਬਾਇਟ ਨਹੀਂ ਹੋਇਆ, ਜੋ ਮਹਿਕਮਾ ਕਰੇਗਾ ਉਹ ਸੀਨੀਅਰ ਦੇਖ ਕੇ ਭੇਜਦਾ ਇਹਦੇ ਬਾਰੇ। ਅੱਛਾ ਜੀ, ਇਹਨਾਂ ਤੁਹਾਨੂੰ ਦੱਸਣਾ ਵੀ ਇਹ ਲਾਕਡਾਊਨ ਦੀ ਲੰਘਣਾ ਕਰ ਰਿਹਾ ਸੀ, ਖੁਦ ਵਰਦੀ ਦੇ ਵਿੱਚ ਆਪਣੇ ਬੰਦੇ ਲੈ ਕੇ ਜਾ ਰਿਹਾ ਸੀ ਦਰਬਾਰ ਸਾਹਿਬ ਨੂੰ ਰਿਸ਼ਤੇਦਾਰ, ਉਹਨਾਂ ਦਾ ਮੈਂ ਮੋਟਰਸਾਈਕਲ ਜਿਹੜਾ ਬਾਉਂਡ ਕਰਤਾ। ਅੱਛਾ ਜੀ, ਗੱਲ ਤੋਂ ਇਹ ਮੇਰੇ ਨਾਲ ਇਸੀ ਗੱਲ ਤੋਂ ਇਹ ਮੇਰੇ ਨਾਲ ਰੰਜਿਸ਼ ਰੱਖ ਰਿਹਾ ਬਸ। ਠੀਕ ਹੈ ਜੀ। ਹਾਂ, ਰਿਸ਼ਤੇਦਾਰ ਦਾ ਮੈਂ ਮੋਟਰਸਾਈਕਲ ਬਾਉਂਡ ਕਰਤਾ ਸੀ ਨਾ। ਅੱਛਾ, ਮੈਂ ਇਹ ਗੱਲ ਕਹੀ ਸੀ ਕਾਨੂੰਨ ਸਾਹਿਬ ਵਾਸਤੇ ਇੱਕ ਆ। ਠੀਕ ਹੈ,
ਇਹਦੇ ਨਾਲ ਇਹਦੇ ਪਿੰਡ ਦੇ ਰਿਸ਼ਤੇਦਾਰ ਸੀ, 8:30 ਵਜੇ ਇੱਥੇ ਲੈ ਕੇ ਆਇਆ ਸੀ ਭਰਾਵਾਂ ਢਾਬੇ ਦੇ ਬਾਹਰ। ਹਾਂਜੀ, ਉਹਨਾਂ ਦਾ ਕਹਿਣਾ ਸੀ ਕਿ ਉਹ ਉਹਨਾਂ ਦੇ ਪਿੰਡ ਦੇ ਬਿਜਲੀ ਮਹਿਕਮੇ ਦੇ ਜਈ ਸੀ ਤੇ ਕੋਈ ਵੀ ਹੋਏ। ਹਾਂਜੀ, ਤੇ ਉਹ ਉੱਥੋਂ ਗੁਜ਼ਰਦੇ ਪਏ ਸੀ ਤੇ ਉਹਨਾਂ ਨੂੰ ਮਿਲ ਪਏ, ਜਦਕਿ ਉਹਨੂੰ ਲੈ ਕੇ ਨਹੀਂ ਸੀ ਆਏ ਖੁਦ। ਨਾ ਜੀ ਨਾ, ਇੱਥੇ ਢਾਬੇ ਦੇ ਤੇ ਭਰਾਵਾਂ ਢਾਬੇ ਦੇ ਬਾਹਰ ਮੈਂ ਨਾਕਾ ਲਾਇਆ ਸੀ। ਅੱਛਾ ਜੀ, ਤੇ ਹੁਣ ਇਹ ਥੋੜਾ ਵੀ ਪਬਲਿਕ ਨੂੰ ਆਪਾਂ ਬਾਉਂਡ ਕਰੀਏ ਤੇ ਇਹਨਾਂ ਨੂੰ ਛੱਡ ਦਈਏ। ਹਾਂਜੀ, ਇਹ ਗਲਤ ਨਹੀਂ ਨਾ ਪਾਉਂਦੇ। ਠੀਕ ਠੀਕ ਹੈ, ਇਹਨੇ ਡਿਸਪਲਿਨ ਦੀ ਜਿਹੜੀ ਉਲੰਘਣਾ ਕਰ ਰਿਹਾ ਸੀ ਵਰਦੀ ਪਾ ਕੇ। ਠੀਕ ਹੈ, ਤੇ ਮੈਂ ਜਿਹੜਾ ਇਹਨੂੰ ਆਪਣਾ ਮੈਂ ਖੜਾ ਸੀ ਚਲਾਨ ਕਰ ਰਹੇ ਸੀ, ਮੇਰੇ ਨਾਲ ਬੰਦੇ ਸੀ ਮੁਲਾਜ਼ਮ ਆਪਣੇ ਸੀ, ਤੇ ਇਸੇ ਗੱਲ ਤੇ ਰਜਿਸਟਰ ਦੇ ਵਿੱਚ ਇਹਨੇ ਉਹਨਾਂ ਨੇ ਹੋਰ ਵੀ ਆਰੋਪ ਲਗਾਏ ਸੀ ਕੋਈ, ਕਿ ਤੁਹਾਡੇ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਤੁਸੀਂ ਉਹਨਾਂ ਨਾਲ ਵੀ ਥੋੜੀ ਜਿਹੀ ਬਦਸਲੂਕੀ ਕਰਦੇ ਸੀ ਤੇ ਉਹ ਵੀ ਥੋੜਾ ਡਿਪਰੈਸ਼ਨ ਚ। ਮੈਨੂੰ 1.5 ਸਾਲ ਹੋ ਗਏ ਇੱਥੇ ਲੱਗੇ ਨੂੰ ਕੋਈ ਬਸ। ਹਾਂਜੀ ਹਾਂਜੀ, ਕਰਨੇ ਮੁਲਾਜ਼ਮਾਂ ਨੇ ਕਾਹਦੀ ਬਦਸਲੂਕੀ। ਬਾਕੀ ਦੇਖੋ ਜੀ, ਮੈਂ ਕਮਾਵਾ ਕੰਮ ਤੇ ਲੈਣਾ ਨਾ ਜੀ, ਡਿਊਟੀ ਤੇ ਲੈਣੀ ਨਾ ਇਹਨਾਂ ਕੋਲ। ਬਿਲਕੁਲ ਬਿਲਕੁਲ ਜੀ, ਡਿਸਪਲਿਨ ਫੋਰਸ ਹੈ ਨਾ ਜੀ। ਠੀਕ, ਡਿਸਪਲਿਨ ਫੋਰਸ ਹੋਣ ਦੇ ਨਾਤੇ ਇਹਨਾਂ ਕੋਲ ਡਿਊਟੀ ਤੇ ਲੈਣੀ ਹੈ ਨਾ ਜੀ। ਠੀਕ ਹੈ ਜੀ, ਇਹਨਾਂ ਨੂੰ ਕਹਿਣਾ ਤੇ ਪਏਗਾ ਨਾ ਜੀ, ਆਪਣੀ ਡਿਊਟੀ ਤੇ ਨਹੀਂ ਆਉਣ ਜਦੋਂ ਤੇ। ਚਲੋ ਠੀਕ ਹੈ, ਧੰਨਵਾਦ ਜੀ ਜਾਣਕਾਰੀ ਦੇਣ ਲਈ। ਜੈਸੇ ਮਿਲ ਲੈਂਦੇ, ਬਾਈਟ ਕਰ ਲੈਂਦੇ ਛੁੱਟੀ ਜੀ ਤੇ ਵਧੀਆ ਹੋ ਜਾਣਾ ਸੀ। ਮੈਂ ਬਾਈਟ ਨਹੀਂ ਦਿੰਦਾ, ਮੇਰੇ ਡਿਪਾਰਟਮੈਂਟ ਦਾ ਕੰਮ, ਮੈਂ ਸੀਨੀਅਰ ਅਫਸਰ, ਮੈਂ ਬਾਈਟ ਨਹੀਂ ਦਊਂਗਾ। ਮੈਂ ਤਾਂ ਤੁਹਾਨੂੰ ਦੱਸਤੀ ਹੈ ਗੱਲ, ਵੀ ਹੋਰ ਕੋਈ ਗੱਲ ਨਹੀਂ ਕਿਸੇ ਤਸਵੀਰ ਰੰਜਿਸ਼ ਇਹੋ ਹੀ ਆ, ਮੇਰੇ ਮਿਸੇ ਰਿਸ਼ਤੇਦਾਰਾਂ ਦਾ ਮੈਂ ਲੈ ਕੇ ਆਇਆ, ਬਾਉਂਡ ਕੋ ਕੀਤਾ ਤੇ ਉਹ ਬਾਉਂਡ ਤਾਂ ਕਰਨਾ ਹੀ ਸੀਗਾ ਜੀ, ਦੇਖੋ ਕਾਨੂੰਨ ਤਾਂ ਸਭ ਵਾਸਤੇ ਇੱਕੋ ਆ ਨਾ। ਠੀਕ ਹੈ, ਧੰਨਵਾਦ ਜੀ, ਲੱਗਦਾ ਅਸੀਂ ਬਾਉਂਡ ਕਰੀਏ ਤੇ ਇਹਨਾਂ ਨੂੰ ਛੱਡ ਦਈਏ। ਠੀਕ ਠੀਕ ਹੈ ਜੀ, ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ, ਮੈਂ ਇਸ ਕਰਕੇ ਜੋ ਵੀ ਹੈ ਕਾਰਵਾਈ ਕੀਤੀ। ਠੀਕ ਹੈ ਜੀ, ਠੀਕ ਹੈ ਜੀ, ਹਾਂ। ਕੈਮਰਾਮੈਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬੀ ਲੋਕ ਚੈਨਲ, ਅੰਮ੍ਰਿਤਸਰ।